फिर जावे ता जावे सादा सिक्की से दसदा जावे फिर जावे ता जावे सादा सिक्की से दसदा जावे खालसा वाहिगुरु जी की फतेह। सतगुरु जी सत्संगत गुरु खालसा जीओ सतगुरु तीजे पातशाह श्री गुरु अमरदास महाराज साहब श्री गोबिंदवाल के अंदर सिख संगत के ताई वाहिगुरु मंत्र का उपदेश बख्शते हैं सत संगत जी। इस वार के अंदर गुरु महाराज साहब 14 श्लोक आरंभ करते हैं। जिस प्रकार ये वाक आए हैं सवैया विच जिस प्रकार का वचन आया है वाहिगुरु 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 वाहिजीओ इस प्रकार महाराज साहब जी 13 बार हाए नूं सिहारी नाल वाहिगुरु शब्द नूं उच्चारण किया है सवैया दे अंदर ते वाह वाह शब्द भी उच्चारण किया है सवैया दे अंदर अते मुगते नाल वाहिगुरु 13 सौ सदका भी उच्चारण किया है। यह सच्चे पातशाह जी ने सारे शब्दों की एकता की है वाह शब्द की भी वाहिगुरु शब्द की भी वाहगुरु शब्द की भी एकता करके महाराज साहब जी उच्चारण करते हैं। गरीब नवाज सच्चे पातशाह जी ने यह अमृत रूप जिहड़ा उपदेश दिता है जिथे वाह वाह शब्द आवे नाल गुरु शब्द का उच्चारण करना है जिस वे जाप करना है सो इस प्रकार साध संगत जी जाप करन दे नाल गुरमंत्र की पूर्णता प्राप्त होंदी है। चौथे पातशाह वचन किते सौंदे वाह वाह उचरे उठे वाह कुरेन अते फेर क्या सुत्या गुर सलाहिए उठद्या भी गुर आलाओ। इस प्रकार साध संगत जी ए वाहिगुरु मंत्र का उपदेश गुरबाणी के अंदर है। ये जो मंत्र है ये गोप मंत्र रखा है। इस गोप मंत्र जदों महाराज साहब जी ने उपदेश बख्शिया ब्रह्मा दे ते वेदां दे अवतार भट्टां दे ताई उस वेले सतगुरु महाराज साहब जी ने जिवें लंगर शब्द ए सत्ते बलवंड दी वार विच ही कथन कीता लंगर दौलत वंडी है रसमृत खीर कियाली। इसे प्रकार गुरमंत्र जदों गुरु अर्जन साहब जी ने बख्शिया है उस वेले सवैया दे विच ये 13 वारी वाहिगुरु मंत्र हाहे नूं सिहारी दे नाल उच्चारण किया है अते वाह वाह शब्द जिहड़ा है वाह वाह सिफत सलाह है ये सचे पातशाह जी ने इथे वार च गुजरी दी च उच्चारण किया है। चौथे पातशाह ने भी इसे प्रकार वारां वधीकां च उच्चारण किया है। पहले पातशाह जी ने भी वाह वाह शब्द उच्चारण किया गौड़ी दे अंदर है। इस प्रकार इन्हां शब्दां नूं जिस वक्त ए संसार दी कल्याण करन वास्ते गुरु महाराज साहब जी ने राम आदिक हर आदिक सारे शब्द उच्चारण किए है सो इन्हां सारे शब्दों का जो सिद्धांत है वासदेव जो जाप है वावे तो बनिया है अते इसे प्रकार हाहे तो हर हर शब्द बनिया है अते गगे तो गोविंद गोविंद शब्द बनिया है रारे तो राम राम शब्द बनिया है। इस प्रकार साध संगी चारे जिहड़े अखर हैं ये सतगुरु नानक देव महाराज साहब जी ने जिस वक्त 36 युग वरत्यो गुवारा है पाड़ी लाई सिरजन हार है करता पुरख के रूप में अंतरजामी ने यह लोह प्रकाश विच भी जिक्र दसम पातशाह जी ने किया है। उस वक्त साध संगत जी महाराज जी 9 युग वावे का जाप किया है ते 9 युग हाहे का जाप किया है 9 युग साध संगत जी गगे का जाप किया है 9 युग रारे का जाप किया है। यह वाहिगुरु मंत्र इस प्रकार बनाया सच्चे पातशाह जी उस वेले जिस वक्त वाहिगुरु मंत्र बनाया है इस वाहिगुरु मंत्र नूं ब्रह्मा दे ताई जदों सुफुरन कीता है उस वेले इहनूं वावे अखर तों उपदेश दित्ता है वावे तों वासदेव दा जाप ब्रह्मा ने जपिया है अते मनु अवतार वेले हर हर दा जाप प्रगट कीता है अते व्यास अवतार वेले गोविंद दा जाप प्रगट कीता है
ਇਸੇ ਪ੍ਰਕਾਰ ਸਾਧ ਸੰਗਤ ਜੀ ਸ਼ੰਕਰਾਚਾਰਜ ਵੇਲੇ ਰਾਰੇ ਚੋਂ ਰਾਮ ਦਾ ਜਾਪ ਪ੍ਰਗਟ ਕੀਤਾ ਹੈ। ਇਸ ਪ੍ਰਕਾਰ ਚਾਰ ਅੱਖਰਾਂ ਦੇ ਚਾਰ ਨਾਮ ਪ੍ਰਗਟ ਕੀਤੇ ਹਨ ਚੌਹਾਂ ਯੁੱਗਾਂ ਦੇ ਵਿੱਚ। ਅਤੇ ਜੋ ਵੇਦਕ ਦੇ ਵਾਗੋਚਰਾ ਭਾਈ ਗੁਰਦਾਸ ਸਾਹਿਬ ਜੀ ਵਾਹੀ ਦਿੰਦੇ ਹਨ, ਜਿਨ੍ਹਾਂ ਨੂੰ ਸਤਿਗੁਰੂ ਅਰਜਨ ਦੇਵ ਗੁਰੂ ਰਾਮਦਾਸ ਦੇ ਮੁਖਾਰਬਿੰਦ ਤੋਂ ਸੁਣਿਆ ਹੈ, ਜਿਨ੍ਹਾਂ ਦੇ ਭਗਤ ਭਾਈ ਬੁੱਢਾ ਸਾਹਿਬ ਜੀ ਵੀ ਜੋ ਪਹਿਲੇ ਪਾਤਸ਼ਾਹ ਤੋਂ ਵਰੋਸ ਆਏ ਹੋਏ ਸਨ, ਉਹ ਹਾਜ਼ਰ ਸਨ। ਉਹ ਦੱਸਦੇ ਹਨ ਕਿ ਵਾਹਿਗੁਰੂ ਵੇਦਕ ਦੇਵ ਅਗੋਚਰਾ ਵਾਹਿਗੁਰੂ ਗੁਰ ਸ਼ਬਦ ਸੁਣਾਇਆ। ਇਹ ਵੇਦਾਂ ਤੇ ਕਿਤੇਬਾਂ ਤੋਂ ਅਗੋਚਰ ਚੀਜ਼ ਹੈ, ਅਵਿਸ਼ੇ ਚੀਜ਼ ਹੈ, ਉਹ ਵਾਹਿਗੁਰੂ ਮੰਤਰ ਗੁਰੂ ਸਾਹਿਬ ਜੀ ਨੇ ਸਰਵਣ ਕੀਤਾ ਹੈ। ਵਾਹ ਨਾਮ ਅਸਚਰਜ ਦਾ ਹੈ, ਅਸਚਰਜ ਤੋਂ ਪਰੇ ਕਥਨ ਕੋਈ ਨਹੀਂ ਹੈ। ਗੋ ਨਾਮ ਹੈ ਅਗਿਆਨ ਦਾ, ਰੂਹ ਨਾਮ ਹੈ ਪ੍ਰਕਾਸ਼ ਦਾ। ਅਗਿਆਨ ਦਾ ਨਾਸ ਕਰਕੇ ਜੋ ਗਿਆਨ ਦਾ ਪ੍ਰਕਾਸ਼ ਕਰਨ ਵਾਲਾ ਹੈ ਉਹ ਵਾਹਿਗੁਰੂ ਹੈ। ਗੋ ਨਾਮ ਭੂਮਾ ਸ਼ੁੱਧ ਬ੍ਰਹਮ ਦਾ ਹੈ, ਰੂਹ ਨਾਮ ਚੇਤਨ ਦਾ ਹੈ, ਜੋ ਸ਼ੁੱਧ ਬ੍ਰਹਮ ਸਾਰਿਆਂ ਦਾ ਪ੍ਰਕਾਸ਼ਕ ਹੈ। ਤੇ ਵਾਹ ਜੋ ਅਸਚਰਜ ਹੈ, ਅਸਚਰਜ ਜਿਹੜਾ ਸਾਰਿਆਂ ਦਾ ਆਧਾਰ ਹੈ ਤੇ ਆਪ ਨਿਰਾਧਾਰ ਹੈ। ਅਤੇ ਅਸਚਰਜ ਜੋ ਸਾਰਿਆਂ ਦਾ ਪ੍ਰਕਾਸ਼ਕ ਹੈ ਤੇ ਆਪ ਸਵਯੰ ਪ੍ਰਕਾਸ਼ ਸਰੂਪ ਹੈ, ਕਿਸੇ ਪ੍ਰਕਾਸ਼ ਦਾ ਮਥਾਜ ਨਹੀਂ। ਐਸਾ ਜਿਹੜਾ ਵਾਹ ਅਸਚਰਜ ਸਰੂਪ ਹੈ, ਉਸ ਵਾਹਿਗੁਰੂ ਸ਼ਬਦ ਦਾ ਉਚਾਰਨ ਜਦੋਂ ਵੀ ਇੱਥੇ ਅਰਥ ਕਰਨੇ ਹੈ, ਉਸ ਵੇਲੇ ਵਾਹ ਸ਼ਬਦ ਨੂੰ ਵਾਹਿਗੁਰੂ ਅਰਥ ਦੇ ਵਿੱਚ ਗਿਆਨੀ ਸੰਕੇਤ ਵਿੱਚ ਨਿਯਮ ਹੈ ਜੋ ਪੜ੍ਹਾਉਂਦੇ ਹਨ ਟਕਸਾਲ ਵਾਲੇ, ਇਹ ਵਾਹਿਗੁਰੂ ਦਾ ਵਾਚਕ ਜਾਣ ਕਰਕੇ, ਚਾਹੇ ਅੰਕੁਰ ਨਾਲ ਹੈ, ਚਾਹੇ ਮੁਗਤੇ ਨਾਲ ਹੋਵੇ, ਚਾਹੇ ਸਿਹਾਰੀ ਦੇ ਨਾਲ ਹੋਵੇ, ਇਹ ਵਾਹਿਗੁਰੂ ਮੰਤਰ ਦਾ ਵਾਚਕ ਜਾਣ ਕੇ ਜਾਪ ਕਰਨਾ ਹੈ। ਸੋ ਗੁਰੂ ਮਹਾਰਾਜ ਸਾਹਿਬ ਪਵਿੱਤਰ ਕਿਰਪਾ ਕਰਕੇ ਇਸ ਵਾਹਿਗੁਰੂ ਮੰਤਰ ਦੇ ਅਰਥ ਪੰਡਿਤ ਕਾਂਸੀ ਵਾਲੇ ਈਸ਼ਰ ਸਿੰਘ ਜੀ ਹੋਏ ਹੈ। ਉਹਨਾਂ ਨੇ ਦੇ ਪਾਸ ਇੱਕ ਪੰਡਿਤ ਨੇ ਬੜਾ ਹੰਕਾਰ ਕਰਕੇ ਸੀ, ਵਾਹਿਗੁਰੂ ਮੰਤਰ ਜਿਹੜਾ ਹੈ ਇਹ ਵੇਦ ਮੰਤਰ ਨਹੀਂ ਹੈ। ਉਹਨਾਂ ਨੂੰ ਉਸ ਵੇਲੇ ਐਸਾ ਉਚਾਰ ਕੇ 500 ਅਰਥ ਵਾਹਿਗੁਰੂ ਮੰਤਰ ਦਾ ਕੀਤਾ ਪੰਡਿਤ ਈਸ਼ਰ ਸਿੰਘ ਜੀ ਨੇ। ਈਸ਼ਰ ਸਿੰਘ ਜੋ ਪੰਡਿਤ 500 ਅਰਥ ਕੀਤਾ, ਉਹ ਵੇਦ ਦੀਆਂ ਸੁਰਤੀਆਂ ਦੇ ਕੇ ਸਾਰਿਆਂ ਦੇ ਤਾਂ ਹੀ ਜਿੱਤ ਲਿਆ ਸੀ। ਸਭਨਾਂ ਨੂੰ ਹਾਰ ਮੰਨਣਾ ਪਿਆ ਕਿ ਵੇਦ ਕਿਤੇਬ ਤੋਂ ਵੀ ਅਗੋਚਰ ਮੰਤਰ ਹੈ। ਇਸ ਪ੍ਰਕਾਰ ਵਿਦਵਾਨਾਂ ਦੀ ਸਭਾ ਚ ਵੀ ਬੜੇ ਭਾਰੀ ਝਗੜੇ ਹੋ ਚੁੱਕੇ ਹੈ। ਉਹ ਮੰਤਰ ਗੁਰੂ ਮਹਾਰਾਜ ਸਾਹਿਬ ਜਿਹੜਾ ਵੇਦ ਕਿਤੇਬ ਕਰਕੇ ਵੀ ਅਗੋਚਰ ਹੈ, ਉਹ ਗੁਰਬਾਣੀ ਦੁਆਰਾ ਸਿਖਿਆਤ ਕਰਦੇ ਹੋਏ ਫਰਮਾਉਂਦੇ ਹਨ। ਸਲੋਕ ਮਹੱਲਾ ਤੀਜਾ। ਵਾਹ ਵਾਹ ਆਪ ਅਖਾਇਦਾ। ਇਸ ਗੱਲ ਨੂੰ ਵਾਹਿਗੁਰੂ ਮੰਤਰ ਨੂੰ ਭੁਲਾ ਕਰਕੇ ਕਈਆਂ ਨੇ ਵਾਹ ਗੁਰ ਸ਼ਬਦ ਉਚਾਰਨਾ ਸ਼ੁਰੂ ਕਰ ਦਿੱਤਾ, ਕਿਉਂਕਿ ਗੁਰੂ ਸਾਹਿਬ ਜੀ ਨੇ ਜੋ ਮੰਤਰ ਦਿੱਤਾ ਹੈ ਪੰਥ ਰਚਨ ਵੇਲੇ ਵੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ, ਇਹ ਉਚਾਰਨ ਕੀਤਾ ਹੈ। ਉਹਨਾਂ ਨੂੰ ਇਹ ਸੰਸਾ ਪੈ ਗਿਆ ਵੀ ਭੱਟਾਂ ਦਾ ਉਚਾਰਨ ਕੀਤਾ ਹੋਇਆ ਹੈ ਤੇ ਵਾਹ ਸ਼ਬਦ ਗੁਰੂ ਸਾਹਿਬ ਦਾ ਉਚਾਰਨ ਨਹੀਂ ਕੀਤਾ ਹੋਇਆ ਵਾਹਿਗੁਰੂ ਸ਼ਬਦ। ਇਹ ਸੰਸਾ ਪੈਣ ਤੋਂ ਵੀ ਲੰਗਰ ਸ਼ਬਦ ਜਿਵੇਂ ਸੱਤੇ ਬਲਵੰਡ ਆਦਿਕਾਂ ਨੇ ਕਿਹਾ ਗੁਰੂ ਸਾਹਿਬ ਦੀ ਬੋਲੀ ਸੀ ਤਾਂ ਹੀ ਲਿਖਿਆ ਨਾ, ਇਸੇ ਪ੍ਰਕਾਰ ਗੁਰਮੰਤਰ ਜਦੋਂ ਮਹਾਰਾਜ ਦਿੱਤਾ ਹੈ ਉਹ ਭੱਟਾਂ ਨੂੰ ਆਪਦੇ ਕੋਲੋਂ ਤਾਂ ਨਹੀਂ ਬਣਾ ਦਿੱਤਾ ਸੀ, ਗੁਰੂ ਸਾਹਿਬ ਦੀ ਰਸਨਾ ਤੋਂ ਨਿਕਲ ਕੇ ਹੀ ਉਹ ਜਾਪ। ਸਿੱਖ ਨੂੰ ਅਧਿਕਾਰ ਹੈ ਨਾ ਜੋ ਗੁਰੂ ਦੇ ਮੁਖੋਂ ਨਿਕਲਿਆ ਹੋਵੇ ਉਸ ਦੇ ਧਾਰਨ ਕਰਨ ਦਾ। ਇਸ ਪ੍ਰਕਾਰ ਸਾਧ ਸਿੰਘ ਜੀ ਗੁਰਸਿੱਖਾਂ ਵਾਸਤੇ ਹਜ਼ੂਰ ਨੇ ਇਹ ਵਾਹਿਗੁਰੂ ਮੰਤਰ ਸਾਨੂੰ ਬਖਸ਼ਿਆ ਹੈ, ਉਚਾਰਨ ਕਰਦੇ ਹਨ। ਵਾਹ ਵਾਹ ਆਪ ਅਖਾਇਦਾ। ਇਹ ਭਾਈ ਵਾਹਿਗੁਰੂ ਵਾਹ ਅਸਚਰਜ ਅਗਿਆਨ ਦਾ ਨਾਸ ਕਰਨ ਵਾਲਾ ਆਪ ਹੀ ਅਖਾਇਦਾ ਕਹਾਉਂਦਾ ਹੈ ਪਰਮੇਸ਼ਵਰ। ਗੁਰ ਸਾਹਿਬ ਦੀ ਸੱਚ ਸੋ। ਇਹ ਗੁਰੂ ਸਾਹਿਬ ਦੇ ਸ਼ਬਦ ਦੀ ਕਮਾਈ ਕਰਨ ਵਾਲੇ ਨੂੰ ਸੱਚੇ ਦੀ ਸੋਭਾ ਪ੍ਰਾਪਤ ਹੁੰਦੀ ਹੈ। ਉਹਨਾਂ ਜੋ ਗੁਰ ਸ਼ਬਦੀਏ ਪੁਰਖਾਂ ਨੇ ਉਹਨਾਂ ਨੂੰ ਸੋ ਸੱਚੇ ਪਰਮੇਸ਼ਰ ਦੀ ਸਿਖਿਆਤਾ ਹੁੰਦੀ ਹੈ। ਵਾਹ ਵਾਹ ਸਿਫਤ ਸਲਾਹ ਹੈ। ਵਾਹਿਗੁਰੂ ਵਾਹਿਗੁਰੂ ਜਿਹੜਾ ਕਰਨਾ ਹੈ ਇਹ ਸਿਫਤ ਸਲਾਹ ਹੈ, ਸਿਫਤ ਭਗਤੀ ਹੈ ਪਰਮੇਸ਼ਰ ਦੀ। ਸਲਾਹ ਇਹ ਕੀਰਤਨ ਭਗਤੀ ਹੈ, ਅਰਬੀ ਵਿੱਚ ਸਲਾਹ ਬੰਦਗੀ ਭਗਤ ਮੁਕਤੀ ਦਾ ਨਾਮ ਹੈ। ਇਹ ਵਾਹ ਵਾਹਿਗੁਰੂ ਜਿਹੜੀ ਸਿਫਤ ਹੈ ਇਹ ਸਲਾਹ ਮੁਕਤ ਦੇ ਦੇਣ ਵਾਲੀ ਹੈ। ਸਿਫਤ ਸਲਾਹ ਪਰਮੇਸ਼ਰ ਦਾ ਕੀਰਤਨ ਹੈ, ਜਿਸ ਨੂੰ ਬਖਸ਼ੇ ਸਿਫਤ ਸਲਾਹ ਨਾਨਕ ਪਾਤਸ਼ਾਹੀ ਪਾਤਸ਼ਾਹ। ਵਾਹਿਗੁਰੂ ਵਾਹਿਗੁਰੂ ਉਚਾਰਨ ਹੈ ਜਿਹੜਾ ਇਹ ਸਿਫਤੀ ਪਰਮੇਸ਼ਰ ਦੀ ਸਲਾਹ ਕੀਰਤਨ ਭਗਤੀ ਹੈ। ਉਸ ਇਸ ਪ੍ਰਕਾਰ ਮਹਾਰਾਜ ਸਾਹਿਬ ਜੀ ਕਹਿੰਦੇ ਨੇ ਕੋਈ ਕੋਈ ਗੁਰਮੁਖ ਹੈ ਜਿਹੜਾ ਸਮਝੇ ਦੂਸਰਿਆਂ ਨੂੰ ਸਮਝ ਨਹੀਂ ਪੈਂਦੀ ਹੈ, ਇਹ ਗੁਰਾਂ ਦੁਆਰਾ ਬੁੱਝ ਸਕਦਾ ਪੁੱਛ ਸਕਦਾ ਹੈ ਕੋਈ।
वाह वाह बाणी सच है, जेड़ा वाहिगुरु वाहिगुरु उचारना सच्ची बाणी है, सच मिला वाहू, इस करके सच स्वरूप का भाई मिलाप हुंदा है। नानक वाह वाह करते प्रभ पाया, सतगुरु जी कहें वाह चर्ज है, वाह प्रेरक है, उस वाहिगुरु का नाम उचारद हो जिन्हों जपया उन्होंने प्रभु अकाल पुरख न पा लिया है, कर्म प्राप्त हो जिन्हों को चंगे निष्काम कर्म किए हुए है उन्होंने गुरु साहब की संगत द्वारा जो पंजा प्यारियां दी राही अमृत नाम की दात प्राप्त होंगी है। महला तीजा वाह वाह करती रसना शब्द सोहा, जिन्हों की रसना वाह चर्ज है, वाह प्रेरक है, यो वाहिगुरु का सिमन कर दी है, वो रसना गुरां दे शब्द करके शोभनीक हुंदी है। पूरा शब्द प्रभ मिलिया आई, जिन्हां दे पूर्ण गुरु साहब जी ने शब्द बख्शा जिन्हां दे ताई उन्हां नूं प्रभु आ मिलिया है, पूर्ण गुरां दे शब्द उपदेश करके प्रभु आके मिलिया है। वड भागिया वाह वाह मोह कढाई, जिन्हां दे उत्तम भाग हन साध संगत जी, वडियाई दी इच्छा भज गई है, निष्कामी पुरखां दे पासों वाहिगुरू वाहिगुरू महाराज साहब मुखों कढ़ाउंदे हन। वाह वाह करहे सी जन सोहणे, जो वाहिगुरू दा जाप करदे शोभनीक पुरखनगे, इनको परजा पूजन आई, उन्हां दा भाई सारी दुनिया परजा पूजन वास्ते आ रही हन, वाह वाह कहे ते वाह वाह हो तीन लोक, वाह वाह कर्म प्राप्त हो, वाहिगुरू दा सिमन कर्मा करके प्राप्त हुंदा वास चर्ज दा, नानक दर सच्चा सोभा पाई, ओ सच्चे दर सचखंड दे विच, सच्चे दर साध संगत विच, सच्चे दर ज्ञान दे चित्त हो के शोभा पाउंदे हन। पौड़ी बजर कपाट काया गढ़ पीतर, साध संगत जी बजर पंजा कोसा दे कपाट पत्थर दी नहीं आई, ए पंजा कोसा दे तख्ते है, ए काया रूपी किले विच लगे होए, झूठ कुसत अभिमानी, ए पुरख इस करके झूठ बोलते रहिंदे हन, कुसत उल्टे काम करते रहिंदे हन, अभिमानी हंकारी हो रहे है, बजर आसा देसा दे तख्ते जेड़े हन कपाट, ए भी बजर पत्थर दी नहीं आई हन, सत्तां धातां दा जिवें बजर हुंदा है, काया बुद्धि रूप किले दे अंदर, ऊड़ कुसत अभिमानी, ए काया गढ़ पीतर देह दे अंदर जो गढ़ दसवां द्वार है एदे अंदर ए साध संगे जी पंज कोरसा दे तख्ते लगे हुए हन, काया रूपी किला जो गढ़ घड़िया होया है एदे अंदर कूड़ झूठ बोलदा है, कुसत उल्टे कम करदा है खोटे, ते हंकारी हो रहा है, फिर भरम भूले नजर ना आवनी, जेड़े जी भरम च भूले उन्हें दृष्टि च नहीं आउंदी विचार, मनमुख अंध अज्ञानी, ओ मनमुख अंधे हो रहे अज्ञान करके, उन्हां दे मन बुद्ध रूपी नेत्रा च विचार रूपी निगाह नहीं है, उपाय कितै ना लभनी, जतन करदे है बहुत सारे लोग, कोई जल धारा करदे है, कोई धूणियां पाउंदे है, कोई तप करदे है, इन्हों उपावा करके किसी प्रकार भी परमेश्वर नहीं लभ सकते, नहीं लभदा है, पर भेख थके भेखवानी, जेड़े भेखवानी हैं भेखा दे बानी अपने आप नूं मनन वाले, भेखा दे ताई कर करके थक गए हैं भेखा वाले लोग, सब दी खुलाई, इन्हां भाई गुरु साहब दे शब्द वाहिगुरु मंत्र दे सिमन करके खुलाई दे पंजां कोसां तक दे, हर नाम जपानी, जेड़े परमेश्वर दे नाम नूं आप जपदे है ते होरनां नूं जपाउंदे हन, हर जीव अमृत बिरख है, ए हरी अकाल पुरख तां अमृत दे बिरख फल हनगे, बिरश दी न्याई है, अमर बिरख दी न्याई है, अमृत मुक्त रूपी ज्ञान रूपी बिरखन, जिन पिया ते तृप्तानी, जिन्हां ने इस अमृत नाम नूं पीता ओ तृप्त हो गया अतसह करके, श्लोक महला तीजा वाह वाह करत्यां रहण सुख विहार, वाह जो चर्ज है, वाह जो प्रेरक है, उस वाहिगुरु का सिमरन करदिया होया रहण रात जेड़ी सुख दे नाल बतीत हुंदी है, रहण अवस्था है जेड़ी ए भी सुख नाल बतीत हुंदी है, अविद्या रूपी रात बतीत हो जाती सुख की प्राप्ति होंदी है, वाह वाह करते हैं सदा आनंद होवे मेरी मां, हे मेरे माता पिता रूप संत जनों सुनो, वाहिगुरु का सिमन करदे हैं, वाह चर्ज नू उचारदे हैं, सदा रहने वाला जो आनंद है कदे नाश ना होवे, वो प्रगट हुंदा है,
हे मेरी माता सखी उत्तम सखी ओ महात्मा जनो वाह वाह करते आ हर सिउ लिव लाए। परमेश्वर दा जाप वाहिगुरु दा सिमन करदिया होया हरी अकाल पुरख लिव लग जांदी है ला लैंदा परमेश्वर। वाह वाह करमी बोले बुलाए जिन्हां दे निष्काम कर्म कीते होए है उन्हां नूं गुरु साहिब वाहिगुरु नाम बुलाउंदे है ਉਹ ਵਾਹਿਗੁਰੂ ਗੁਰਾਂ ਦਾ ਬੁਲਾਇਆ ਹੋਇਆ ਬੋਲਦੇ ਹੈ ਕਰਮਾਂ ਵਾਲੇ ਨਿਸ਼ਕਾਮ ਕਰਮੀ ਜਿਹੜੇ ਪੁਰਖ ਹਨ। ਵਾਹ ਵਾਹ ਕਰਤਿਆਂ ਸੁਭਾ ਪਾਏ ਵਾਹ ਜੋ ਅਚਰਜ ਹੈ ਵਾਹ ਜੋ ਪ੍ਰੇਰਕ ਹੈ ਉਸ ਵਾਹਿਗੁਰੂ ਨੂੰ ਉਚਾਰਦਿਆਂ ਹੋਇਆਂ ਸੰਸਾਰ ਦੇ ਅੰਦਰ ਸੋਭਾ ਵਡਿਆਈ ਪਾਉਂਦਾ ਹੈ ਪੁਰਖ ਨਾਨਕ ਭਗਤੀ ਨੂੰ ਸੋਭਾ ਪਾ ਲੈਂਦਾ ਹੈ। ਨਾਨਕ ਵਾਹ ਵਾਹ ਸਤ ਰਜਾਏ ਸਤਿਗੁਰੂ ਅਮਰਦਾਸ ਸਾਹਿਬ ਜੀ ਕਹਿੰਦੇ ਨੇ ਵਾਹਿਗੁਰੂ ਦਾ ਜਿਹੜਾ ਸਿਮਰਨ ਕਰਨਾ ਹੈ ਇਹ ਸੱਚਾ ਅਕਾਲ ਪੁਰਖ ਦੀ ਆਗਿਆ ਹੈ ਉਸ ਦੀ ਆਗਿਆ ਵੀ ਚੱਲਣਾ ਯੋਗ ਹੈ। ਮਹੱਲਾ ਤੀਜਾ ਵਾਹ ਵਾਹ ਬਾਣੀ ਸੱਚ ਹੈ ਜਿਹੜਾ ਵਾਹਿਗੁਰੂ ਉਚਾਰਨ ਕਰਨਾ ਸੱਚੀ ਬਾਣੀ ਹੈ। ਗੁਰਮੁਖ ਲੱਭੀ ਭਾਲ ਜਿਹੜੇ ਗੁਰਮੁਖ ਗੁਰਮਤੀਏ ਹਨ ਉਹਨਾਂ ਨੂੰ ਭਾਲ ਕੇ ਲੱਭੀ ਪ੍ਰਾਪਤ ਕੀਤੀ ਹੈ। ਵਾਹ ਵਾਹ ਸ਼ਬਦ ਉਚਰੈ ਉਹ ਭਾਈ ਹਰ ਵਕਤ ਸ਼ਬਦ ਬਾਣੀ ਕਰਕੇ ਜਦੋਂ ਉਚਾਰਦੇ ਆ ਵਾਹਿਗੁਰੂ ਦਾ ਹੀ ਉਚਾਰਨ ਕਰਦੇ ਹਨ। ਵਾਹ ਵਾਹ ਹਿਰਦੇ ਨਾਲ ਜਦੋਂ ਹਿਰਦੇ ਚ ਜਾਪ ਕਰਦੇ ਆ ਵਾਹਿਗੁਰੂ ਨੂੰ ਹਿਰਦੇ ਦੇ ਨਾਲ ਵੀ ਸਿਮਰਨ ਕਰਦੇ ਹਨ। ਵਾਹ ਵਾਹ ਕਰਦਿਆਂ ਹਰ ਪਾਇਆ ਵਾਹਿਗੁਰੂ ਵਾਹ ਚਰਜ ਰੂਪ ਕਰਦਿਆਂ ਉਚਾਰਦਿਆਂ ਹੋਇਆ ਹਰੀ ਅਕਾਲ ਪੁਰਖ ਨੂੰ ਉਹਨਾਂ ਨੂੰ ਪਾ ਲਿਆ ਹੈ। ਸਹਿਜੇ ਗੁਰਮੁਖ ਭਾਲ ਸਿੱਧੇ ਸਿੱਧ ਗੁਰਮੁਖਾਂ ਨੇ ਭਾਲ ਕੀਤੀ ਉਸ ਪਰਮੇਸ਼ਰ ਦੀ ਸਹਿਜ ਅਵਸਥਾ ਚ ਜਿਸਤ ਹੋ ਗਏ ਹਨ। ਸੇ ਵੱਡ ਭਾਗੀ ਨਾਨਕਾ ਸਤਿਗੁਰੂ ਜੀ ਕਹਿੰਦੇ ਨੇ ਉਹ ਵੱਡਿਆਂ ਭਾਗਾਂ ਵਾਲੇ ਸੇ ਤਿੰਨਾਂ ਲੋਕਾਂ ਚ ਹਨ ਹਰ ਹਰ ਹਿਰਦੈ ਸਮਾਲ ਜੋ ਹਰੀ ਸਾਰਿਆਂ ਪਾਪਾਂ ਦਾ ਹਾਰਕ ਹੈ ਇਸ ਹਰੀ ਦੇ ਨਾਮ ਨੂੰ ਹਿਰਦੇ ਚ ਸਮਾਲ ਯਾਦ ਕਰਦੇ ਹਨ। ਪੌੜੀ ਇਹ ਮਨਾ ਅਤ ਲੋਭੀਆ ਇਸ ਮਨ ਨੂੰ ਸਿੱਖਿਆ ਦੇਈਏ ਹੇ ਮਨਾ ਅਤਿਅੰਤ ਪਦਾਰਥਾਂ ਦੇ ਜੋੜਨ ਵਿੱਚ ਤੇ ਖਾਣ ਵਿੱਚ ਭੋਗਣ ਵਿੱਚ ਲੋਭੀਆ ਲਾਲਚੀਆ ਲੋਭੇ ਰਾਤਾ ਰਾਤ ਨੇ ਤੂੰ ਪਦਾਰਥਾਂ ਦੇ ਲੋਭ ਵਿੱਚ ਹੀ ਰੰਗਿਆ ਰਹਿੰਦਾ ਹਰ ਵਕਤ। ਮਾਇਆ ਮਨਸਾ ਮੋਹਣੀ ਇਹ ਜਿਹੜੀ ਮਾਇਆ ਹੈ ਇਹਦੀ ਮਨਸਾ ਵਾਸ਼ਨਾ ਜਿਹੜੀ ਹੈ ਇਹ ਮੋਹਿਤ ਕਰਨ ਵਾਲੀ ਹੈ ਮੋਹਣੀ ਮਾਇਆ ਦੀ ਮਨਸਾ ਜਿਹੜੀ ਇੱਛਾ ਹੈ ਦਿਸ ਫਿਰਾਤਾ ਇਸ ਇੱਛਾ ਵਿੱਚ ਲੱਗਾ ਹੋਇਆ ਤੂੰ ਦਸੋ ਦਸਾ ਦੇ ਪਦਾਰਥਾਂ ਵਿੱਚ ਫਿਰਦਾ ਰਹਿੰਦਾ ਦਹਿ ਜੋ ਇੰਦਰੇ ਹਨ ਦਸੇ ਇਹਨਾਂ ਦੇ ਵਿਸ਼ਿਆਂ ਰੂਪੀ ਦਹਿ ਅਗਨੀ ਵਿੱਚ ਸਾੜਿਆ ਹੋਇਆ ਇਹਨਾਂ ਵਿੱਚ ਤੁਰਿਆ ਫਿਰਦਾ ਹੈ ਵੇਖਣ ਚ ਸੁਣ ਚ ਸੁੰਘਣ ਵਿੱਚ ਅੱਗੇ ਨਾਉ ਜਾਤ ਨਾ ਜਾਏ ਸੀ ਅੱਗੇ ਪ੍ਰਲੋਕ ਵਿੱਚ ਨਾ ਕਿਸੇ ਦਾ ਨਾਮ ਜਾਣਾ ਹੈ ਕੋਈ ਭਾਵਾਂ ਕਿੰਨਾ ਨਾਮ ਰਖਾਲੇ ਵੱਡਾ ਤੇ ਨਾ ਕਿਹਦੀ ਜਾਤੀ ਜਾਣੀ ਹੈ। ਮਨਮੁਖ ਦੁੱਖ ਖਾਤਾ ਮਨਮੁਖ ਦੁੱਖਾਂ ਨੂੰ ਹੀ ਖਾਂਦਾ ਹੈ ਰਾਤ ਦੇ ਨੇ ਸੋ ਦੁੱਖਾਂ ਦੇ ਖਾਤੇ ਟੋਏ ਚ ਪਿਆ ਰਹਿੰਦਾ ਹੈ ਦੁੱਖਾਂ ਦਾ ਖਾਤਾ ਨਰਕ ਵਿੱਚ ਮਾਤਾ ਦੇ ਗਰਭ ਵਿੱਚ ਮਨੁੱਖ ਪਿਆ ਰਹਿੰਦਾ ਹੈ ਅੱਗੇ ਜਾਤ ਕਿਸੇ ਦੀ ਬੁੱਧੀ ਵੀ ਨਹੀਂ ਜਾਣੀ ਤੇ ਨਾ ਕਿਹਦਾ ਉੱਚਾ ਨਾਮ ਜਾਣਾ ਹੈ। ਮਨਮੁਖ ਦੁੱਖ ਖਾਤਾ ਮਨੁੱਖ ਦੁੱਖਾਂ ਦਾ ਖਾਤਾ ਟੋਆ ਬਣਿਆ ਹੋਇਆ ਹੈ। ਰਸਨਾ ਹਰ ਰਸ ਨਾ ਚੱਖਿਓ ਜਿਨ੍ਹਾਂ ਨੂੰ ਰਸਨਾ ਕਰਕੇ ਹਰੀ ਦੇ ਨਾਮ ਰਸ ਨੂੰ ਚੱਖਿਆ ਧਾਰਨੀ ਨਹੀਂ ਕੀਤਾ ਹੈ। ਫਿੱਕਾ ਬੋਲਾਤਾ ਉਹ ਜੋ ਕੁਛ ਬੋਲਦਾ ਹੈ ਜਾਂ ਕਿਸੇ ਨੂੰ ਬੁਲਾਉਂਦਾ ਫਿੱਕਾ ਬੇਰਸੀਆਂ ਵਾਲੀਆਂ ਗੱਲਾਂ ਕਰਦਾ ਹੈ। ਜਿਨ੍ਹਾਂ ਗੁਰਮੁਖ ਅੰਮ੍ਰਿਤ ਚੱਖਿਆ ਜਿਨ੍ਹਾਂ ਗੁਰਮੁਖਾਂ ਨੇ ਅੰਮ੍ਰਿਤ ਨਾਮ ਨੂੰ ਚੱਖਣਾ ਕੀਤਾ ਹੈ ਧਾਰਿਆ ਹੈ। ਇਹ ਜਨ ਤ੍ਰਿਪਤਾਤਾ ਉਹ ਜਨ ਪੁਰਖ ਤ੍ਰਿਪਤ ਹੋਇਆ ਸਾ ਕਰਕੇ ਉਹਨਾਂ ਨੂੰ ਕੋਈ ਵਾਸ਼ਨਾ ਲੋਕ ਪ੍ਰਲੋਕ ਦੀ ਨਹੀਂ ਰਹੀ ਹੈ। ਸਲੋਕ ਮਹੱਲਾ ਤੀਜਾ ਵਾਹ ਵਾਹ ਤਿਸ ਨੂੰ ਆਖੀਐ ਇਹ ਮਹਾਰਾ ਵਾਹ ਦੇ ਅਰਥ ਕੀ ਹੈ ਵਾਹ ਉਸਤਰਜ ਕਿਹਨੂੰ ਕਹਿੰਦੇ ਹੋ ਕਹਿੰਦੇ ਤਿਸ ਵਾਹਿਗੁਰੂ ਨੂੰ ਵਾਹ ਵਾਹ ਕਰਕੇ ਆਖੀਦਾ ਕਹੀਦਾ ਹੈ। ਜੇ ਸੱਚਾ ਗਹਿਰ ਗੰਭੀਰ ਜਿਹੜਾ ਸੱਚਾ ਤ੍ਰੀ ਕਾਲ ਵਾਦ ਸਤਤੰ ਤਿੰਨਾਂ ਕਾਲਾਂ ਜਿਹੜਾ ਨਾਸ ਨਹੀਂ ਹੁੰਦਾ ਆਦ ਸੱਚ ਜੁਗਾਦ ਸੱਚ ਹੈ ਪੀ ਸੱਚ ਨਾਨਕ ਹੋਸੀ ਪੀ ਸੱਚ ਅਤੇ ਗਹਿਰ ਨਿਰਹਲ ਹੈ ਜੋ ਆਪਣੀ ਪਦਵੀ ਚੋਂ ਹਿਲਦਾ ਨਹੀਂ ਗੰਭੀਰ ਡੂੰਘਾ ਹੈ ਜਿਹਦਾ ਅੰਤ ਨਹੀਂ ਪਾਇਆ ਜਾ ਸਕਦਾ ਅਤੁਲ ਅਸਪਰਸ਼ ਰੂਪ ਹੈ ਜੋ ਵਾਹ ਵਾਹ ਤਿਸ ਨੂੰ ਆਖੀ ਹੋਰ ਮਹਾਰਾ ਵਾਹ ਸ਼ਬਦ ਦੇ ਅਰਥ ਕੀ ਹੈ ਮਹਾਰਾ ਕਹਿੰਦੇ ਵਾਹ ਅਚਰਜ ਵਾਹ ਪ੍ਰੇਰਕ ਉਸ ਵਾਹਿਗੁਰੂ ਨੂੰ ਕਹੀਦਾ ਹੈ। ਗੁਣਦਾਤਾ ਮਤ ਧੀ ਜਿਹੜਾ ਸਾਰਿਆਂ ਗੁਣਾਂ ਦੇ ਦੇਣ ਵਾਲਾ ਸਾਰੀ ਸ੍ਰਿਸ਼ਟੀ ਵਿੱਚ
सब पदार्थों का ज्ञान देने वाला है, बुद्धि धीरज देने वाला है, विषयों वालों हटा करके धीरज देने वाला, बख्शिश करने वाला है। वाह वाह तिसनू आखी है, उसनू वाह चर्ज वाह प्रेरक वाहिगुरु कहीदा है। सब मह रहा समा जरा सारे च वाहिगुरु व्यापक हो रहा है। वाह वाह तिसनू आखी है, वाहिगुरु वाहिगुरु उसनू कहीदा है। देंदा रिजक संभा जरा सारे नू देंदा रिजक संभा संभा ना उपड़ा देंदा रिजक समूह दे ताई रोजी पहुंचाउंदा है। नानक वाह वाह इको कर सालाही है, सतगुरु जी कहंदे ने वाहिगुरु वाहिगुरु वास जावी इको ही है, उस दी हर वक्त सिफत करना करिए सलाहना करिए। ये सतगुर दिया दिखा जेड़ा सगल भवन की मूर्त एका मुख तेरे टकसाला, सतगुरु नु प्रगट करके दिखाता सख्यात करके। महला तीजा वाह वाह गुरमुख सदा कर है, सतगुरु जी कहंदे ने वाहिगुरु दा सिमरन वाह चरज दा सिमरन गुरमुख जेड़े सदा करदे हन। मनमुख मरह बेख खा मनमुख तां विषयां दी भी उपराई निंदिया करनी अते तमाखू आदिक पीना अते इसे प्रकार विषयां दी ब्यो रूपी ब्यो नू खा के मर रहे हन। ओना वाह वाह ओना भाव भावे ओना नू वाहिगुरु वाहिगुरु वाह सच्चे रूप उचारना चंगा ही नहीं लगता है। दुखे दुख विहार ओने दा भाई आप दुखी है, दुख विच ही सारी अवस्था बतीत हुंदी है, दुखी दुख विच होर दुख पिया रहिंदा है। एक जमण मरण दा दुख है, होर विकारां दे दुख चिमड़े रहिंदे हन, ਇਹੋ ਅਵਸਥਾ ਗੁਜ਼ਰਦੀ ਹੈ ਉਹਨਾਂ ਦੀ। ਗੁਰਮੁਖ ਅੰਮ੍ਰਿਤ ਪੀਵਣਾ ਜਿਹੜੇ ਗੁਰਮੁਖ ਹੈ ਉਹ ਅੰਮ੍ਰਿਤ ਨਾਮ ਨੂੰ ਪੀਣਾ ਕਰਦੇ ਹਨ। ਵਾਹ ਵਾਹ ਕਰੇ ਲਿਵਲਾ ਅੰਮ੍ਰਿਤ ਨਾਮ ਦੁਆਰਾ ਵਾਹਿਗੁਰੂ ਵਾਹਿਗੁਰੂ ਕਰਦੇ ਹਨ, ਬਿਰਤੀ ਨੂੰ ਜੋੜ ਕਰਕੇ ਹਰ ਵਕਤ ਸੁਰਤ ਨੂੰ ਜੋੜੀ ਰੱਖਦੇ ਹਨ। ਨਾਨਕ ਵਾਹ ਵਾਹ ਕਰੇ ਸੀ ਜਨ ਨਿਰਮਲੇ, ਸਤਿਗੁਰੂ ਜੀ ਕਹਿੰਦੇ ਨੇ ਜਿਹੜੇ ਵਾਹ ਅਸਚਰਜ ਵਾਹ ਪ੍ਰੇਰਕ ਇਉਂ ਵਾਹਿਗੁਰੂ ਦਾ ਸਿਮਰਨ ਕਰਦੇ ਹੈ ਉਹ ਸੇ ਜਨ ਪੁਰਖ ਨਿਰਮਲੇ, ਉਹ ਮਲ ਮੁਖੇਪ ਅਵਰਨ ਆਦਿਕਾਂ ਦੀ ਮੈਲ ਤੋਂ ਉਜਲ ਹਨਗੇ ਮਹਾਂਪੁਰਖ। ਭਵਨ ਸੋ ਜੀ ਪਾ ਉਹਨਾਂ ਨੂੰ ਤਿੰਨਾਂ ਭਵਨਾਂ ਚ ਮਾਤ ਲੋਕ ਚ ਪਤਾਲ ਚ ਸਵਰਗ ਲੋਕ ਚ ਕੀ ਵਰਤ ਰਿਹਾ ਇਹ ਸਾਰਾ ਗਿਆਨ ਹੋ ਜਾਂਦਾ, ਸਾਰੀ ਸਮਝ ਪੈ ਜਾਂਦੀ ਹੈ। ਅਤੇ ਤਿੰਨਾਂ ਜਾਗਰ ਸੁਪਨ ਸੁਖੋਪਤ ਅਵਸਥਾ ਜਿਹੜਾ ਭਾਉਣ ਵਾਲਾ ਮਨ ਹੈ ਇਹਦੇ ਰੋਕਣ ਦੀ ਸੋਝੀ ਪਾ ਲੈਂਦੇ ਹਨ। ਇਸੇ ਪ੍ਰਕਾਰ ਤਿਰ ਭਵਨ ਸੋਝੀ ਪਾਏ ਤਿੰਨਾਂ ਭਾਉਣਾ ਜਾਗਰ ਸੁਪਨ ਸਖੋਪ ਦਾ ਜਿਹੜਾ ਸਾਖੀ ਹੈ ਉਹਦੀ ਸੋਝੀ ਤੁਰਿਆ ਪਾਦੀ ਪਾ ਲੈਂਦੇ ਹਨ। ਪੌੜੀ ਹਰ ਕੈ ਭਾਣੇ ਗੁਰ ਮਿਲੈ, ਇਹ ਤਾਂ ਭਾਈ ਮਹਾਰਾਜ ਦਾ ਭਾਣਾ ਜਿਹੜੇ ਮੰਨਦੇ ਹਨ ਹਰੀ ਅਕਾਲ ਪੁਰਖ ਦਾ ਉਹਨਾਂ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਜੀ ਮਿਲਦੇ ਹਨ। ਸੇਵਾ ਭਗਤ ਬਨੀਜੈ, ਸਤਿਗੁਰਾਂ ਦੇ ਨਾਲ ਮਿਲ ਕਰਕੇ ਸੇਵਾ ਜਿਹੜੀ ਕਰਨੀ, ਸਰੀਰ ਕਰਕੇ ਬਾਣੀ ਕਰਕੇ ਕੀਰਤਨ ਕਰਨਾ, ਮਨ ਕਰਕੇ ਸਰਦਾ ਆਦਿ ਗੁਣ ਧਾਰਨ ਕਰਨੇ, ਇਉਂ ਸੇਵਾ ਭਗਤੀ ਬਣ ਜਾਂਦੀ ਉਹਨਾਂ ਦੇ ਹਿਰਦੇ ਚ ਮਨ ਬਾਣੀ ਸਰੀਰ ਕਰਕੇ। ਹਰ ਕੈ ਭਾਣੇ ਹਰ ਮਨ ਵਸੈ, ਜੋ ਹਰੀ ਦੇ ਭਾਣੇ ਨੂੰ ਮੰਨਦੇ ਹਨ ਉਹਨਾਂ ਦੇ ਮਨ ਚ ਗੁਰੂ ਸਾਹਿਬ ਦੇ ਉਪਦੇਸ਼ ਦੁਆਰਾ ਹਰੀ ਮਨ ਚ ਵਸਦਾ ਹੈ। ਸਹਿਜੇ ਰਸ ਪੀਜੈ, ਸੁਤੇ ਸਿਰ ਨਿਰਜਤਨੀ ਉਹਨਾਂ ਨੂੰ ਕਿਸੇ ਪ੍ਰਕਾਰ ਹੌਂਕਣੀ ਨਹੀਂ ਧਾਰਨੀ ਪੈਂਦੀ ਉਹਨਾਂ ਨੂੰ ਕਿਸੇ ਪ੍ਰਕਾਰ ਐਵੇਂ ਤਬ ਦੇ ਕਾਲਿਆਂ ਦੀ ਨਿਆਈ ਹਾਲਤ ਜਿਵੇਂ ਵਿਗੜ ਜਾਂਦੀ ਹੈ ਜੀਵਨ ਦੀ, ਕਦੇ ਕੁਝ ਇਹ ਜੀ ਨਹੀਂ ਰਹਿੰਦੀ। ਸਹਿਜੇ ਜਪਾ ਜਾਪ ਉਹਨਾਂ ਦੇ ਅੰਦਰ ਹੁੰਦਾ ਹੈ, ਪਰਾ ਬਾਣੀ ਦੁਆਰਾ ਜਾਪ ਆਪੇ ਗੁਰਮੁਖ ਰੋਮ ਰੋਮ ਹਰ ਧਿਆਵੇ ਦੀ ਅਵਸਥਾ ਪ੍ਰਾਪਤ ਹੁੰਦੀ ਹੈ। ਸਹਿਜ ਅਵਸਥਾ ਹੈ, ਉੱਥੇ ਕੋਈ ਬੁਰਾ ਕਹੀ ਜਾਓ ਕੋਈ ਭਲਾ ਕਹੀ ਜਾਏ, ਮਿੱਤਰ ਸਤਿਗੁਣਾ ਮਿਟ ਜਾਂਦਾ ਹੈ, ਮਾਣ ਅਮਾਨ ਤੋਂ ਰਹਿਤ ਹੋ ਜਾਂਦੇ ਹੈ। ਇਉਂ ਸਹਿਜ ਅਵਸਥਾ ਚ ਸਥਿਤ ਹੋ ਕੇ ਪਰਮੇਸ਼ਰ ਦੇ ਰਸ ਆਨੰਦ ਨੂੰ ਪੀਂਦੇ ਆ, ਪ੍ਰੇਮ ਨੂੰ। ਹਰ ਕੈ ਭਾਣੇ ਸੁਖ ਪਾਈ ਹੈ, ਭਾਈ ਹਰੀ ਅਕਾਲ ਪੁਰਖ ਦਾ ਭਾਣਾ ਮੰਨਣੇ ਕਰਕੇ ਸੁਖ ਸਰੂਪ ਨੂੰ ਪਾਈਦਾ ਹੈ। ਹਰ ਲਾਹਾ ਨਿਤ ਲੀਜੈ, ਹਰੀ ਦੇ ਨਾਮ ਦਾ ਲਾਹਾ ਨਿਤਾ ਪ੍ਰਤੀ ਆਪਣੇ ਜੀਵਨ ਚ ਲੈਣਾ ਕਰੀਏ। ਹਰ ਕੈ ਤਖ਼ਤ ਬਹਾਲੀ ਹੈ, ਉਹ ਹਰੀ ਦੇ ਸਰੂਪ ਰੂਪੀ ਤਖ਼ਤ ਚ ਬਿਠਾਏ ਜਾਂਦੇ ਹੈ, ਸੱਚਖੰਡ ਵਿਚ ਤਖ਼ਤ ਤੇ ਬਿਠਾਏ ਜਾਂਦੇ ਨੇ। ਹਰੀ ਦਾ ਤਖ਼ਤ ਜੋ ਸਰੂਪ ਹੈ ਇਸ ਵਿਚ ਸਥਿਤ ਕੀਤੇ ਜਾਂਦੇ ਹਨ। ਨਿਜ ਘਰ ਸਦਾ ਵਸੀਜੈ, ਜਿਹੜੇ ਨਿਜ ਘਰ ਪਰਮੇਸ਼ਰ ਦਾ ਸਾਧ ਸੰਗ ਚ ਹਮੇਸ਼ਾ ਲਈ ਵਸਦੇ ਹੈ, ਨਿਜ ਘਰ ਅੰਤਾ ਕਰਨ ਅੰਦਰ ਅੰਤਰ ਮੁਖ ਬਿਰਤੀ ਕਰਕੇ ਜਿਹੜੇ ਵਸਦੇ ਹੈ
ਇਸ ਰੂਪ ਰੂਪੀ ਘਰ ਚ ਹਮੇਸ਼ਾ ਲਈ ਵਸਦੇ ਆ। ਹਰ ਕਾ ਪਹਾਣਾ ਤਿੰਨੀ ਮੰਨਿਆ, ਉਹਨਾਂ ਨੇ ਹਰੀ ਅਕਾਲ ਪੁਰਖ ਦੇ ਭਾਣੇ ਰਜਾ ਨੂੰ ਮੰਨਣਾ ਕੀਤਾ ਹੈ, ਜਿਨ੍ਹਾਂ ਨੂੰ ਸਤਿਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ, ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਮਿਹਰ ਕਰਕੇ ਮਿਲਣਾ ਕੀਤਾ ਹੈ। ਲੋਕ ਮਹੱਲਾ ਤੀਜਾ, ਵਾਹ ਵਾਹ ਸੇ ਜਨ ਸਦਾ ਕਰੇ। ਇਹ ਭਾਈ ਵਾਹਿਗੁਰੂ ਵਾਹਿਗੁਰੂ ਵਾਹ ਅਸਚਰਜ ਹੈ, ਇਹ ਚੇਤਨ ਹੈ, ਸੇ ਉਹ ਪੁਰਖ ਕਰਦੇ ਹਨ ਜਿਨ੍ਹਾਂ ਨੂੰ ਸਤਿਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਆਪ ਗੁਰਮੰਤਰ ਦੁਆਰਾ ਬੁਝਾ ਦਿੰਦੇ ਸਮਝਾ ਦਿੰਦੇ ਹਨ। ਵਾਹ ਵਾਹ ਕਰਦਿਆਂ ਮਨ ਨਿਰਮਲ ਹੋਵੇ, ਵਾਹਿਗੁਰੂ ਦਾ ਜਾਪ ਕਰਦਿਆਂ ਆ ਵਾਹ ਚਰਜ ਨੂੰ ਉਚਾਰਦਿਆਂ ਹੋਇਆ ਮਨ ਨਿਰਮਲ ਹੋ ਜਾਂਦਾ, ਸ਼ੁੱਧ ਹੋ ਜਾਂਦਾ ਹੈ। ਮੈਂ ਵਿੱਚ ਹੋ ਜਾ, ਜਿਹੜੀ ਦੇਹ ਦੇ ਅੰਦਰ ਹੰਗਤਾ ਹੈ, ਦੇਹ ਦੀ ਆਸ ਹੈ, ਮੈਂ ਦੇਹ ਹਾਂ, ਮੈਂ ਦੇਹ ਵਿੱਚੋਂ ਚਲੀ ਜਾਂਦੀ ਹੈ, ਮਿਟ ਜਾਂਦੀ ਹੈ। ਵਾਹ ਵਾਹ ਗੁਰਸਿੱਖ ਜੋ ਨਿਤ ਕਰੇ, ਜੋ ਭਾਈ ਗੁਰੂ ਸਾਹਿਬ ਦਾ ਸਿੱਖ ਹੈ ਉਹ ਵਾਹਿਗੁਰੂ ਮੰਤਰ ਦਾ ਸਿਮਰਨ ਕਰੇ। ਵਾਹ ਚਰਜ ਹੈ, ਵਾਹ ਪ੍ਰੇਰਕ ਹੈ, ਜੋ ਗੁਰਸਿੱਖ ਵਾਹਿਗੁਰੂ ਮੰਤਰ ਦਾ ਉਚਾਰਨ ਕਰਦੇ ਹਨ ਮਨ ਚਿੰਦਿਆ ਫਲ ਪਾ, ਉਹ ਮਨ ਵਾਹਿਗੁਰੂ ਫਲਾਂ ਦੇ ਤਾਂ ਹੀ ਪਾ ਲੈਂਦੇ ਨੇ। ਇਸ ਸ਼ਬਦ ਨੂੰ ਵਾਹ ਗੁਰ ਬਣਾਉਣ ਵਾਸਤੇ ਬਾਬੂ ਤੇਜਾ ਸਿੰਘ ਨੇ ਇੱਕ ਗੁਰਮੰਤਰ ਪ੍ਰਬੋਧ ਬਣਾਇਆ ਸੀ, ਉਹਦੇ ਚ ਕਹਿੰਦੇ ਦੇਖੋ ਲਿਖਿਆ ਵਾਹ ਵਾਹ ਗੁਰ ਸਿੱਖ ਜੋ ਨਿਤ ਕਰੇ। ਇਸ ਪ੍ਰਕਾਰ ਪਦ ਦਾ ਨਖੇੜ ਕਰਕੇ ਵਾਹ ਗੁਰ ਇਕੱਠਾ ਬਣਾਉਣ ਦੀ ਕੋਸ਼ਿਸ਼ ਕੀਤੀ ਸੀ। ਜਦੋਂ ਗੁਰੂ ਸਾਹਿਬ ਦਾ ਉਦੇਸ਼ ਸਾਰਾ ਮੰਤਰ ਦਾ ਹੈ, ਫਿਰ ਇਉਂ ਖਿੱਚ ਕਰਨ ਦੀ ਕੀ ਲੋੜ ਹੈ? ਜੋ ਗੁਰੂ ਕੇ ਸਿੱਖ ਵਾਹਿਗੁਰੂ ਵਾਹਿਗੁਰੂ ਦਾ ਹਮੇਸ਼ਾ ਉਚਾਰਨ ਕਰਦੇ ਹਨ ਉਹ ਮਨ ਚਿੰਦੇ ਆ ਫਲ ਪਾ, ਉਹ ਮਨ ਚ ਜੋ ਚਿਤਵਣੀ ਹੈ ਮਨ ਵਾਹਿਗ ਫਲਾਂ ਨੂੰ ਪਾ ਲੈਂਦੇ ਹਨ। ਵਾਹ ਵਾਹ ਕਰੇ ਸੀ ਜਨ ਸੋਹਣੇ, ਜਿਹੜੇ ਵਾਹਿਗੁਰੂ ਦਾ ਸਿਮਰਨ ਕਰਦੇ ਵਾਹ ਜਲ ਦਾ ਉਚਾਰਨ ਕਰਦੇ ਹੈ ਉਹ ਸੋਭਨੀਕ ਹਨ ਪੁਰਖ। ਹਰ ਦਿਨ ਕੈ ਸੰਗ ਮਿਲਾ, ਹੇ ਹਰੀ ਉਹਨਾਂ ਪਿਆਰਿਆਂ ਦੀ ਸੰਗ ਚ ਮਿਲਾਉਣਾ ਕਰ, ਆਪਾਂ ਨੂੰ ਇਹ ਅਰਦਾਸ ਕਰਨੀ ਚਾਹੀਦੀ ਹੈ। ਵਾਹ ਵਾਹ ਹਿਰਦੈ ਉਚਰਾ, ਜੇ ਹਿਰਦੇ ਵਿੱਚ ਵੀ ਵਾਹਿਗੁਰੂ ਦਾ ਜਾਪ ਉਚਾਰਨ ਕਰੀਏ, ਮੁਖੋ ਵੀ ਵਾਹ ਵਾਹ ਕਰੇ, ਮੁਖੋ ਵੀ ਵਾਹਿਗੁਰੂ ਵਾਹਿਗੁਰੂ ਵਾਹ ਜਰਜ ਨੂੰ ਉਚਾਰਨਾ ਕਰੀਏ। ਨਾਨਕ ਵਾਹ ਵਾਹ ਜੋ ਕਰੇ, ਸਤਿਗੁਰੂ ਜੀ ਕਹਿੰਦੇ ਨੇ ਗੁਰੂ ਅਮਰਦਾਸ ਸਾਹਿਬ ਜੋ ਵਾਹਿਗੁਰੂ ਦਾ ਸਿਮਰਨ ਕਰਦੇ ਵਾਹ ਜਰਜ ਤਨ ਮਨ ਤਿੰਨ ਕਉ ਦੇ, ਅਸੀਂ ਉਹਨਾਂ ਪਿਆਰਿਆਂ ਨੂੰ ਆਪਣਾ ਤਨ ਵੀ ਮਨ ਵੀ ਇਹ ਭੇਟਾ ਕਰ ਦਿੰਦੇ ਹਾਂ। ਮਹੱਲਾ ਤੀਜਾ, ਵਾਹ ਵਾਹ ਸਾਹਿਬ ਸੱਚ ਹੈ, ਇਹ ਭਾਈ ਵਾਹਿਗੁਰੂ ਜੋ ਵਾਹ ਚਰਜ ਹੈ ਉਹ ਸਹਿਬ ਸਾਰਿਆਂ ਦਾ ਮਾਲਕ ਸੱਚ ਸਰੂਪ ਹੈ। ਅੰਮ੍ਰਿਤ ਜਾ ਕਾ ਨਾਮ, ਜਿਹਦਾ ਇਹ ਅਮਰ ਕਰਨ ਵਾਲਾ ਅੰਮ੍ਰਿਤ ਨਾਮ ਹੈ, ਸੇਵਿਆ ਤਿੰਨ ਫਲ ਪਾ, ਜਿਹਨਾਂ ਜਿਹਨਾਂ ਨੇ ਵਾਹਿਗੁਰੂ ਦਾ ਸੇਵਨ ਕੀਤਾ ਹੈ, ਮਨ ਬਾਣੀ ਸਰੀਰ ਕਰਕੇ ਚਿੰਤਨ ਕੀਤਾ ਹੈ, ਉਹਨਾਂ ਨੇ ਬ੍ਰਹਮ ਗਿਆਨ ਰੂਪੀ ਮੁਕਤ ਰੂਪੀ ਫਲ ਪਾ ਲਿਆ ਹੈ। ਤਿੰਨ ਬਲਿਹਾਰ ਹੈ ਜਾ, ਅਸੀਂ ਉਹਨਾਂ ਪਿਆਰਿਆਂ ਤੋਂ ਬਲਿਹਾਰ ਕੁਰਬਾਨ ਜਾਂਦੇ ਹਾਂ। ਵਾਹ ਵਾਹ ਗੁਣੀ ਨਿਧਾਨ ਹੈ, ਵਾਹਿਗੁਰੂ ਦਾ ਜਿਹੜਾ ਉਚਾਰਨ ਕਰਨਾ ਵਾਹ ਜੋ ਅਸਚਰਜ ਹੈ ਇਹ ਸਾਰਿਆਂ ਗੁਣਾਂ ਦਾ ਖਜ਼ਾਨਾ ਹੈ। ਜਿਸਨੂੰ ਦੇ ਸੋ ਖਾਏ, ਜਿਹਨੂੰ ਸਤਿਗੁਰੂ ਜੀ ਇਹ ਗੁਣਾਂ ਦਾ ਖਜ਼ਾਨਾ ਦੇ ਦੇਣ ਉਹ ਇਸ ਖਜ਼ਾਨੇ ਦੇ ਵਿੱਚ ਇਹਨਾਂ ਗੁਣਾਂ ਨੂੰ ਖਾਂਦਾ ਹੈ, ਧਾਰਨ ਕਰਦਾ ਹੈ। ਵਾਹ ਵਾਹ ਜਲ ਥਲ ਭਰਪੂਰ ਹੈ, ਵਾਹਿਗੁਰੂ ਜਿਹੜਾ ਹੈ ਵਾਹ ਚਰਜ ਉਹ ਜਲਾਂ ਵਿੱਚ ਵੀ ਥਲਾਂ ਚ ਵੀ ਸਾਰੇ ਵਿਆਪਕ ਹੈ, ਜਲੇ ਹਰੀ ਥਲੇ ਹਰੀ ਸਾਰਿਆਂ ਥਾਂ ਵਿਆਪਕ ਹੈ ਉਹ ਪਰਮੇਸ਼ਰ। ਜਲ ਉੱਤਮ ਅਧਿਕਾਰੀਆਂ ਦੀ ਨਿਆਈ, ਥਲ ਮੱਧਮ ਅਧਿਕਾਰੀਆਂ ਦੀ ਨਿਆਈ, ਸਾਰੇ ਭਰਪੂਰ ਵਿਆਪਕ ਹੈ। ਜਲ ਪ੍ਰੇਮੀਆਂ ਦੀ ਨਿਆਈ, ਥਲ ਵਿਵਹਾਰੀ ਲੋਕਾਂ ਦੇ ਅੰਦਰ ਵੀ ਸਾਰਿਆਂ ਚ ਭਰਪੂਰ ਹੈ, ਲਵਾ ਲਵ ਭਰਿਆ ਹੋਇਆ ਹੈ। ਗੁਰਮੁਖ ਪਾਇਆ ਜਾਏ, ਗੁਰਮੁਖਾਂ ਦੀ ਸੰਗਤ ਕਰਕੇ ਉਹ ਸਰੂਪ ਪਾਇਆ ਜਾਂਦਾ ਹੈ ਗੁਰਾਂ ਦੁਆਰਾ। ਵਾਹ ਵਾਹ ਗੁਰਸਿੱਖ ਨਿਤ ਸਭ ਕਰੋ, ਹੇ ਗੁਰਸਿੱਖੋ ਵਾਹਿਗੁਰੂ ਵਾਹਿਗੁਰੂ ਇਹ ਸਾਰੇ ਹਮੇਸ਼ਾ ਨਿਤ ਕਰਿਆ ਕਰੋ। ਗੁਰ ਪੂਰੇ ਵਾਹ ਵਾਹ ਭਾਵ, ਇਹ ਪੂਰਨ ਸਤਿਗੁਰੂ ਜੀ ਨੂੰ ਵਾਹਿਗੁਰੂ ਦਾ ਸਿਮਰਨ ਕਰਨਾ ਵਾਹ ਵਾਹ ਕਰਨਾ ਭਾਉਂਦਾ ਹੈ, ਚੰਗਾ ਲੱਗਦਾ ਹੈ। ਨਾਨਕ ਵਾਹ ਵਾਹ ਜੋ ਮਨ ਚਿਤ ਕਰੇ, ਸਤਿਗੁਰੂ ਜੀ ਕਹਿੰਦੇ ਨੇ ਜੋ ਵਾਹਿਗੁਰੂ ਦਾ ਸਿਮਰਨ ਮਨ ਕਰਕੇ ਚਿਤਵਣੀ ਕਰਕੇ ਚਿਤ ਵਿੱਚ ਹਮੇਸ਼ਾ ਲਈ ਉਚਾਰਨ ਕਰਦਾ ਹੈ, ਜਮ ਕੰਕਰ ਨੇੜ ਨਾ ਆਵੇ, ਉਹਨਾਂ ਦੇ ਨੇੜੇ ਜਮ ਦੇ ਜਿਹੜੇ ਕੰਕਰ ਦੂਤ ਹੈ ਅਜਰਾਇਲ ਨੇਕਾਇਲ ਮੇਕਾਇਲ ਇਸਰਾਇਲ ਆਦਿਕ ਕੋਈ ਨੇੜੇ ਨਹੀਂ ਆ ਸਕਦਾ ਹੈ। ਪੌੜੀ ਹਰ ਜੀ ਉਹ ਸੱਚਾ ਸੱਚ ਹੈ, ਇਹ ਭਾਈ ਹਰ ਜੀ ਪਿੱਛੇ ਵੀ ਸੱਚਾ ਸੀ ਹੁਣ ਵੀ ਸੱਚ ਸਰੂਪ ਹੈ। ਸੱਚੀ ਗੁਰਬਾਣੀ ਅਤੇ ਉਹਦੇ ਕਥਨ ਕਰਨ ਵਾਲੀ ਜਿਹੜੀ ਹੈ ਧੁਰਕੀ ਬਾਣੀ ਆਈ, ਇਹ ਗੁਰਾਂ ਦੀ ਬਾਣੀ ਵੀ ਸੱਚੀ ਹੈ, ਸੱਚ ਸਰੂਪ ਦਾ ਕਥਨ ਕਰਨ ਵਾਲੀ
ਬੋਧ ਬੋਧਕ ਭਾਵ ਸੰਬੰਧ ਹੈ। ਸਤਿਗੁਰ ਤੇ ਸੱਚ ਪਛਾਣੀ ਹੈ, ਸਤਿਗੁਰਾਂ ਦੁਆਰਾ ਭਾਈ ਸੱਚੇ ਸਰੂਪ ਦੀ ਪਛਾਣ ਹੁੰਦੀ ਹੈ। ਸੱਚ ਸਹਿਜ ਸਮਾਣੀ, ਸੱਚ ਵਿੱਚ ਜਦੋਂ ਪਛਾਣ ਕਰੀਏ ਸਤਿਗੁਰਾਂ ਦੇ ਉਪਦੇਸ਼ ਦੁਆਰਾ ਆਦ ਸੱਚ ਜੁਗਾਦ ਸੱਚ ਨੂੰ, ਫਿਰ ਸੱਚ ਸਹੀ ਜਿਹੀ ਬਿਰਤੀ ਸਮਾ ਜਾਂਦੀ ਹੈ, ਭੇਦ ਹੋ ਜਾਂਦੀ ਹੈ। ਹਰ ਦਿਨ ਜਾਗ ਹੈ ਨਾ ਸਭ ਹੈ, ਰਾਤ ਨੇ ਜਿਹੜੇ ਪ੍ਰੇਮ ਵਿੱਚ ਜਾਗਦੇ ਰਹਿੰਦੇ ਹੈ, ਅਵਿਦਿਆ ਰੂਪੀ ਨੀਂਦ ਨਹੀਂ ਆਉਂਦੀ, ਪ੍ਰਤੱਖ ਵੀ ਸੌਣ ਤੋਂ ਰਹਿਤ ਹੋ ਕੇ ਪ੍ਰੇਮ ਦੀ ਲਗਨ ਜਿਹਨਾਂ ਨੂੰ ਲੱਗ ਜੇ, ਉਹ ਕਾਹਨੂੰ ਉਹਨਾਂ ਨੂੰ ਨੀਂਦ ਆਉਂਦੀ ਹੈ, ਮੋਹ ਰਹਿਣ ਨਾ ਬਿਹਾਵੇ, ਨੀਂਦ ਨਾ ਆਵੇ, ਇਸ ਪ੍ਰਕਾਰ ਦੀ ਹਾਲਤ ਉਹਨਾਂ ਦੀ ਰਹਿੰਦੀ ਹੈ। ਜਾਗਤ ਰਹਿਣ ਵਿਹਾਣੀ, ਉਹ ਜਾਗਦਿਆਂ ਦੀ ਸਾਰੀ ਰਾਤ ਗੁਜ਼ਰਦੀ ਹੈ ਸਿਮਰਨ ਕਰਦਿਆਂ ਦੀ। ਇਸ ਪ੍ਰਕਾਰ ਰਾਤ ਨੇ ਜਾਗ ਪਏ ਹੈ, ਉਹ ਗਿਆਨ ਅਵਸਥਾ ਵਿੱਚ ਵਿਦਿਆ ਰੂਪੀ ਰਾਤ ਮਿਟ ਗਈ ਹੈ ਤੇ ਨਹੀਂ ਵਿਦਿਆ ਰੂਪੀ ਨੀਂਦ ਚ ਸੌਂਦੇ, ਜਾਗਦਿਆਂ ਦੀ ਸਾਰੀ ਰਹਿਣ ਅਵਸਥਾ ਜਿਹੜੀ ਬਤੀਤ ਹੁੰਦੀ ਹੈ। ਗੁਰਮਤੀ ਹਰ ਰਸ ਚਾਖੇ, ਐਸੀ ਗਿਆਨ ਅਵਸਥਾ ਚ ਜਾਗੇ ਹੋਏ ਹਨ ਸਾਧ ਸੰਗਤ ਜੀ। ਇੱਕ ਤਾਂ ਇਹ ਜੇ ਜਾਗੇ ਹੋਏ ਹਨ ਜਿਹੜੇ ਦੁਨੀਆਂ ਜਾਗਦੇ, ਕਨਸਕੋਪਤੀ ਦਿਮਾਗ ਹੈ ਇਕਨਾਂ ਦੇ, ਜਿਵੇਂ ਪੱਥਰ ਹੈ ਘਰ ਸਖੋਪਤੀ ਹੈ, ਇਹ ਗਾੜੀ ਨੀਂਦ ਦੀ ਨਹੀਂ ਆਈ ਹੈ ਪੱਥਰ। ਦ੍ਰਿਸ਼ ਜਿਹੜੇ ਸਖੋਪਤ ਅਵਸਥਾ ਵਿੱਚ ਹੈ ਅਤੇ ਜਿਹੜੇ ਪੰਛੀ ਹੈ ਤੇ ਪਸ਼ੂ ਹੈ ਇਹ ਸੁਪਨ ਅਵਸਥਾ 'ਚ ਹੈ, ਮਨੁੱਖ ਨੂੰ ਜਾਗਦੇ ਦਿਮਾਗ ਵਾਲਾ ਮੰਨਿਆ ਹੈ। ਮਨੁੱਖਾਂ ਦੇ ਵਿੱਚੋਂ ਵੀ ਜਿਹੜੇ ਪਾਂਬਰ ਪੁਰਖ ਹੈ ਉਹ ਘਰ ਸਖੋਪਤੀ ਅਵਸਥਾ ਦੀ ਨਹੀਂ ਆਈ ਹੈ। ਹਰ ਜਾ ਸੁਣੇ ਨਾ ਹਰ ਗੁਣ ਗਾਵੇ, ਬੱਤ ਨਹੀਂ ਅਸਮਾਨ ਗਰਾਵੇ, ਇਹੀ ਜਿਹਨਾਂ ਦੀ ਹਾਲਤ ਹੈ। ਅਤੇ ਜਿਹੜੇ ਲੋਕ ਸਾਧ ਸੰਗਤ ਜੀ ਬਖਈ ਪੁਰਖ ਹੈ ਉਹ ਸੁੱਤਿਆਂ ਪੁਰਖਾਂ ਦੀ ਨਿਆਈ ਹਨ, ਅਤੇ ਜਿਹੜੇ ਜਗਿਆਸੂ ਆ ਉਹ ਸੁਪਨ ਅਵਸਥਾ ਦੀ ਨਿਆਈ ਹੈ, ਤੇ ਜਿਹੜੇ ਗਿਆਨਵਾਨ ਉਹ ਜਾਗਦਿਆਂ ਵਿੱਚ ਹੈ, ਉਹਨਾਂ ਦੀ ਵਿਦਿਆ ਰੂਪੀ ਰਾਤ ਗੁਜ਼ਰ ਗਈ ਹੈ, ਇਉਂ ਜਾਗੇ ਹਨ ਉਹ। ਗੁਰਮਤੀ ਹਰ ਰਸ ਚਾਖਿਆ, ਜਿਹਨਾਂ ਨੂੰ ਗੁਰਮਤ ਦੁਆਰਾ ਹਰੀ ਦੇ ਰਸ ਨੂੰ ਚੱਖਿਆ ਧਾਰਿਆ ਹੈ, ਤੇ ਪੁੰਨ ਪ੍ਰਾਣੀ, ਉਹ ਪੁੰਨ ਪਵਿੱਤਰ ਹਨ ਪ੍ਰਾਣਾ ਧਾਰੀ ਜੀਵ, ਬਿਨ ਗੁਰ ਕਿਨੈ ਨਾ ਪਾਏ, ਇਹ ਸਤਿਗੁਰੂ ਸਾਹਿਬ ਜੀ ਦੀ ਬਖਸ਼ਿਸ਼ ਤੋਂ ਬਗੈਰ ਕਿਸੇ ਨੇ ਵੀ ਇਸ ਦਾਤ ਨੂੰ ਨਹੀਂ ਪਾਉਣਾ ਕੀਤਾ ਹੈ। ਪਜ ਮੋਏ ਅਜਾਣੀ, ਅਣਜਾਣ ਲੋਕ ਪਜ ਪਜ ਕੇ ਵਿਸ਼ਿਆਂ ਚ ਖਚਿਤ ਹੋ ਕੇ ਅੰਤ ਨੂੰ ਮਰ ਗਏ ਕਾਲ ਦੇ ਮਾਰੇ ਹੋਏ। ਲੋਕ ਮਹੱਲਾ ਤੀਜਾ, ਵਾਹ ਵਾਹ ਬਾਣੀ ਨਿਰੰਕਾਰ ਹੈ, ਜਿਹੜਾ ਵਾਹਿਗੁਰੂ ਦਾ ਉਚਾਰਨ ਕਰਨਾ ਨਿਰੰਕਾਰ ਦੀ ਬਾਣੀ ਹੈ, ਚੇਤੇ ਕਰੋ ਅਕਾਲ ਪੁਰਖ ਵੱਲੋਂ ਤੁਰਕੀ ਬਾਣੀ ਆਈ, ਤਨ ਸਗਲੀ ਚਿੰਤ ਮਿਟਾਈ, ਦਾਸ ਬਾਣੀ ਬ੍ਰਹਮ ਬਖਾਣਾ। ਇਸ ਅੰਮ੍ਰਿਤ ਨੂੰ ਬਾਣੀ ਜਿੱਡਾ ਵੱਡਾ ਹੋਰ ਕੋਈ ਤ੍ਰਿਗੁਣ ਵਿਸ਼ਾ ਵੇਦਾ ਕੋਈ ਨੀ ਹੋ ਸਕਦਾ। ਅਵਰ ਸਥਾਨ ਚ ਵਾਹ ਵਾਹ ਵਾਗਮ ਅਥਾਹੋ ਹੈ, ਵਾਹ ਚਰਜ ਹੈ, ਵਾਹ ਪ੍ਰੇਰਕ ਹੈ ਵਾਹਿਗੁਰੂ। ਅਗਮ ਮਨ ਦੇ ਸੰਕਲਪਾਂ ਵਿਕਲਪਾਂ ਦਾ ਵਿਸ਼ਾ ਨੀ ਅਗਮ ਹੈ, ਸ਼ਾਸਤਰਾਂ ਕਰਕੇ ਵੀ ਗਮਤਾ ਤੋਂ ਰਹਿਤ ਹੈ, ਅਥਾਹ ਵੇਦ ਕਰਕੇ ਵੀ ਹੱਥ ਨੀ ਪਾਇਆ ਜਾ ਸਕਦਾ, ਬੁੱਧੀ ਕਰਕੇ ਵੀ ਕਿਸੇ ਪ੍ਰਕਾਰ ਚੰਚਲ ਬੁੱਧੀ ਕਰਕੇ ਹੱਥ ਨੀ, ਸ਼ਕਤੀ ਬਿਰਤੀ ਕਰਕੇ ਥਾਹ ਨੀ ਪਾਇਆ ਜਾ ਸਕਦਾ। ਥਾਹ ਹੈ ਵਾਹ ਵਾਹ ਸੱਚਾ ਸੋ, ਵਾਹ ਅਸਤਰਜ ਹੈ ਅਤੇ ਵਾਹ ਪ੍ਰੇਰਕ ਹੈ ਵਾਹਿਗੁਰੂ, ਸੋ ਸੱਚਾ ਹੈ। ਵਾਹ ਵਾਹ ਬੇਪਰਵਾਹ ਹੈ, ਵਾਹ ਬੜਾ ਅਸਤਰਜ ਹੈ ਅਤੇ ਬੇਪਰਵਾਹ ਹੈ, ਜੋ ਜਪਣ ਵਾਲਾ ਵਾਹ ਉਹ ਬੇਪਰਵਾਹ ਹੋ ਜਾਂਦਾ, ਉਹਦਾ ਰੂਪ ਹੀ ਹੋ ਜਾਂਦਾ ਹੈ। ਵਾਹ ਵਾਹ ਕਰੇ ਸੋ, ਜਿਹੜਾ ਵਾਹਿਗੁਰੂ ਵਾਹਿਗੁਰੂ ਕਰੇ ਉਹ ਵੀ ਬੇਪਰਵਾਹ ਹੋ ਜਾਂਦਾ, ਪਰਵਾਹ ਨਾ ਹੀ ਕਿਸੇ ਕੇਰੀ ਵਾਲੀ ਹਾਲਤ ਹੋ ਜਾਂਦੀ ਹੈ। ਵਾਹ ਵਾਹ ਅੰਮ੍ਰਿਤ ਨਾਮ ਹੈ, ਇਹ ਮਹਾਰਾਜ ਅੰਮ੍ਰਿਤ ਨਾਮ ਕਿਹੜਾ ਹੈ ਬਾਣੀ ਚ ਕਿਹਾ, ਮਹਾਰਾਜ ਕਹਿੰਦੇ ਵਾਹਿਗੁਰੂ ਵਾਹਿਗੁਰੂ ਅੰਮ੍ਰਿਤ ਨਾਮ ਹੈ ਭਾਈ। ਗੁਰਮੁਖ ਪਾਵੈ ਕੋਈ ਕੋਈ ਗੁਰਮੁਖ ਹੈ ਜਿਹੜਾ ਗੁਰਮਤ ਦੁਆਰਾ ਪ੍ਰਾਪਤ ਕਰਦਾ ਹੈ, ਨਹੀਂ ਤਾਂ ਕੰਨਾ ਵਾਟੀ ਕੁਰੂ ਵਾਲੇ ਬੜੇ ਹਨ। ਵਾਹ ਵਾਹ ਕਰਮੀ ਪਾਈਏ, ਇਹ ਜਿਹਨਾਂ ਦੇ ਨਿਸਕਾਮ ਕਰਮ ਕੀਤੇ ਹੋਏ ਹੈ ਉਹ ਵਾਹਿਗੁਰੂ ਸ਼ਬਦ ਦੇ ਤਾਈ ਵਾਹ ਪ੍ਰੇਰਕ ਨੂੰ ਪਾਉਂਦੇ ਹਨ। ਆਪ ਦਇਆ ਕਰਦੇ, ਆਪ ਹੀ ਦਿਆਲਤਾ ਕਰਕੇ ਜਿਹਨਾਂ ਨੂੰ ਸੱਚੇ ਪਾਤਸ਼ਾਹ ਬਖਸ਼ ਦਿੰਦੇ ਹੈ ਉਹ ਵਾਹਿਗੁਰੂ ਸਿਮਰਨ ਕਰਦੇ ਹਨ। ਨਾਨਕ ਵਾਹ ਵਾਹ ਗੁਰਮੁਖ ਪਾਈਏ, ਸਤਿਗੁਰੂ ਜੀ ਕਹਿੰਦੇ ਵਾਹ ਜੋ ਅਸਚਰਜ ਹੈ ਵਾਹ ਪ੍ਰੇਰਕ ਹੈ, ਇਹ ਗੁਰਮੁਖ ਪ੍ਰਾਪਤ ਕਰਦੇ, ਮਨਮੁਖ ਨਹੀਂ ਪ੍ਰਾਪਤ ਕਰ ਸਕਦੇ, ਗੁਰਾਂ ਦੁਆਰਾ ਪਾਈਦਾ ਗੁਰਮੁਖਤਾ ਕਰਕੇ। ਹਰ ਦਿਨ ਨਾਮ ਲਏ, ਰਾਤ ਨੇ ਜੋ ਪਰਮੇਸ਼ੁਰ ਦੇ ਨਾਮ ਨੂੰ ਲੈਂਦੇ ਉਹ ਗੁਰਮੁਖ ਹਨ। ਮਹੱਲਾ ਤੀਜਾ, ਬਿਨ ਸਤਿਗੁਰ ਸੇਵੇ ਸਾਂਤ ਨਾ ਆਵੇ, ਸਤਿਗੁਰੂ ਸੱਚੇ ਪਾਤਸ਼ਾਹ ਦੀ ਟਹਿਲ ਕਰੀ ਤੋਂ ਬਗੈਰ ਭਾਵੇਂ ਕਿੰਨੇ ਲੋਕ ਯਤਨ ਕਰਦੇ ਹੈ ਕਿਸੇ ਨੂੰ ਸ਼ਾਂਤੀ ਨਹੀਂ ਆਉਂਦੀ, ਵਾਸ਼ਨਾ ਨਹੀਂ ਮਿਟਦੀਆਂ, ਬਣੀਆਂ ਹੀ ਰਹਿੰਦੀਆਂ ਹਨ। ਦੂਜੀ ਨਾ ਹੀ ਜਾ, ਜਿਹੜੀ ਦੂਜੀ ਭਾਵਨਾ ਅੰਦਰ ਦੁਆਇਤ ਹੈ ਇਹ ਦੂਜੀ ਮਾਇਆ ਹੈ, ਅਬਲ ਗੁਰਮਤ ਹੈ ਦੂਜੀ ਦੁਰਮਤ ਹੈ,
ਇਹ ਦੁਰਮਤ ਨੀ ਉਹਨਾਂ ਦੇ ਅੰਦਰੋਂ ਜਾਂਦੀ ਕਿਸੇ ਪ੍ਰਕਾਰ। ਬਹੁਤ ਤੇਰਾ ਲੋਚੀ ਹੈ, ਜੇ ਕਰਕੇ ਬਹੁਤ ਤੇਰਾ ਉਹਨਾਂ ਲੋਚੀਏ, ਚਾਹੀਏ ਵੀ ਇਹਨੂੰ ਚੰਗੇ ਬਣਾ ਲਈਏ, ਯਤਨ ਕਰੀਏ। ਕਰਮ ਨਾ ਪਾਇਆ ਜਾ, ਬਿਨਾਂ ਗੁਰੂ ਸਾਹਿਬ ਦੀ ਕਿਰਪਾ ਤੋਂ, ਬਿਨਾਂ ਨਿਸਕਾਮ ਕਰਮਾਂ ਤੋਂ ਪਾਇਆ ਨੀ ਜਾ ਸਕਦਾ ਉਹਨਾਂ ਦੇ ਪਾਸੋਂ ਪਰਮੇਸ਼ਵਰ ਦਾ ਨਾਮ। ਜਿੰਨਾ ਅੰਤਰ ਲੋਭ ਵਿਕਾਰ ਹੈ, ਉਹਨਾਂ ਨੂੰ ਕਿੰਨਾ ਸਿੱਖਿਆ ਦੋ, ਫੇਰ ਵੀ ਉਲਟੇ ਪਾਸੇ ਜਾਣਗੇ। ਹਾਂਜੀ, ਜਿੰਨਾ ਅੰਤਰ ਲੋਭ ਵਿਕਾਰ, ਜਿੰਨਾ ਅੰਦਰ ਲੋਭ ਹੈ ਪਦਾਰਥਾਂ ਦੇ, ਖਾਣ ਦਾ, ਪਹਿਰਨ ਦਾ, ਜੋੜਨ ਦਾ, ਤੇ ਵਿਕਾਰ ਕਾਮ ਆਦਿਕ ਚਿੰਬੜੇ ਹੋਏ ਹਨ। ਦੂਜੇ ਭਾਈ ਖੁਆਏ, ਉਹ ਭਾਈ ਦੂਜੀਆਂ ਚੀਜ਼ਾਂ ਪ੍ਰੇਮ ਕਰਕੇ, ਹੰਨੇ ਦੀ ਕੋ ਬੰਨੇ ਦੀ, ਕੋ ਪਹਾੜਾਂ ਵਾਲੀ ਰੰਨੇ ਦੀ, ਢੋਲ ਧਮੱਕਾ ਸਰਵਰ ਦਾ, ਇਹ ਦੂਏ ਪਾਸੇ ਖੁਆ ਭੁੱਲੇ ਰਹਿੰਦੇ ਹਨ। ਜੰਮਣ ਮਰਨ ਨਾ ਚੁੱਕੇ, ਉਹਨਾਂ ਦੇ ਸਿਰ ਤੋਂ ਜਿਹੜਾ ਜਨਮ ਧਾਰ ਕੇ ਆਉਣਾ ਹੈ, ਮਰ ਕੇ ਜਾਣਾ ਹੈ, ਇਹ ਹਲਟ ਦੀਆਂ ਟਿੰਡਾਂ ਨੂੰ ਗੇੜ ਬਣਿਆ ਰਹਿੰਦਾ, ਚੁੱਕਿਆ ਨੀ ਜਾ ਸਕਦਾ। ਹਉਮੈ ਵਿੱਚ ਦੁੱਖ ਪਾਏ, ਹਜ਼ੂਰ ਇਹਨਾਂ ਨੂੰ ਜੰਮਣ ਮਰਨ ਕਿਉਂ ਚਵੇੜਤਾ ਜੀਆਂ ਨੂੰ? ਮਹਾਰਾਜ ਕਹਿੰਦੇ ਅੰਦਰ ਹੰਗਤਾ ਕਰਕੇ ਇਹ ਦੁੱਖ ਪਾ ਰਹੇ ਹਨ, ਜੇ ਹੰਗਤਾ ਨਾ ਹੋਵੇ ਫਿਰ ਜੰਮਣ ਮਰਨ ਕੋਈ ਨੀ। ਜਿੰਨਾ ਸਤਿਗੁਰ ਸਿਉ ਚਿਤ ਲਾਇਆ, ਫਿਰ ਮਹਾਰਾਜ ਸੁਖਾਲੇ ਕੋਈ ਹੋਏ ਹੈ? ਮਹਾਰਾਜ ਕਹਿੰਦੇ ਜਿਹਨਾਂ ਸਤਿਗੁਰਾਂ ਦੇ ਨਾਲ ਚਿਤ ਦੀ ਬਿਰਤੀ ਨੂੰ ਲਾ ਲਿਆ ਹੈ, ਖਾਲੀ ਕੋਈ ਨਾ, ਉਹਨਾਂ ਦੇ ਵਿੱਚੋਂ ਕੋਈ ਵੀ ਖਾਲੀ ਨੀ, ਸਭ ਨਿਹਾਲ ਹੋਏ ਹੈ, ਧਰਮ ਅਰਥ ਕਾਮ ਮੋਗ ਸਭ ਪਦਾਰਥ ਉਹਨਾਂ ਨੂੰ ਪ੍ਰਾਪਤ ਹੋ ਗਏ ਹੈ, ਖਾਲੀ ਨੀ ਉਹਨਾਂ ਚ ਕੋਈ ਗਿਆ, ਸਭ ਨਿਹਾਲ, ਸਭ ਸਫਲੇ ਹੋ ਗਏ ਹਨ। ਤਿੰਨ ਜਮ ਕੀ ਤਲਬ ਨਾ ਹੋਵੇ, ਉਹਨਾਂ ਦੇ ਤਾਂ ਹੀ ਜਮ ਦੀਆਂ ਤਲਬ ਸਖਤੀ ਨਾਲ ਜਿਹੜੇ ਸੱਦੇ ਆਉਣੇ, ਤਲਵਾਨੇ ਆਉਣੇ ਹੈ, ਇਹ ਕਦੇ ਨੀ ਹੋ ਸਕਦੇ। ਨਾ ਉਹ ਦੁੱਖ ਸਹਾਰ, ਨਾ ਉਹ ਜੰਮਣ ਮਰਨ ਦਾ ਦੁੱਖ ਸਹਾਰਦੇ ਹਨ ਜੂਨਾਂ ਚ ਪੈ ਕੇ। ਨਾਨਕ ਗੁਰਮੁਖ ਉਭਰੇ, ਇਸ ਪ੍ਰਕਾਰ ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਨੇ ਜੋ ਗੁਰਮੁਖ ਹਨ ਉਹ ਉਭਰੇ ਬਚ ਗਏ ਹਨ। ਸੱਚਾ ਸ਼ਬਦ ਸਮਾਹੇ, ਜਿਹਨਾਂ ਨੂੰ ਸੱਚੇ ਸ਼ਬਦ ਵਿੱਚ ਸਮਾਉਣਾ ਕੀਤਾ, ਕਈਆਂ ਨਾ ਹੀ ਗੁਰਮੁਖ ਰੱਖਿਆ ਹੁੰਦਾ ਹੈ ਪਰ ਗੁਰਮੁਖ ਜੀਵਨ ਨਹੀਂ ਹੁੰਦਾ। ਮਹਾਰਾਜ ਕਹਿੰਦੇ ਸੱਚਾ ਸ਼ਬਦ ਸਮਾਹ ਹੈ, ਜਿਹਨਾਂ ਨੂੰ ਸੱਚੇ ਸ਼ਬਦ ਵਿੱਚ ਸਮਾਉਣਾ ਹੋਇਆ ਉਹ ਗੁਰਮੁਖ ਹਨਗੇ, ਉਹ ਸੱਚੇ ਸ਼ਬਦ ਦਾ ਸਮਾਨ ਆਨੰਦ ਦਾ ਸਮਾੜਾ ਪ੍ਰਾਪਤ ਹੋਇਆ ਜਿਹਨਾਂ ਦੇ ਤਾਈ। ਤੁਹਾਡੀ ਤਿਸ ਨੂੰ ਆਖੀਏ, ਹੁਣ ਕੀਰਤਨੀ ਲੱਖਣ ਕਰਦੇ ਹਨ ਮਹਾਰਾਜ ਸਾਹਿਬ, ਆਪਾਂ ਕੀਰਤਨ ਜ਼ਰੂਰ ਗਾਉਂਦੇ ਹਾਂ। ਮਹਾਰਾਜ ਸਾਹਿਬ ਕਹਿੰਦੇ ਨੇ ਤੁਹਾਡੀ ਕੀਰਤਨ ਗਾਉਣ ਵਾਲਾ ਉਸ ਨੂੰ ਆਖੀ ਦਾ ਵਾਰਾਂ ਨੂੰ ਗਾਉਣ ਵਾਲਾ, ਖਸਮ ਧਰੇ ਪਿਆਰ, ਜਿਹੜਾ ਖਸਮ ਮਾਲਕ ਪਰਮੇਸ਼ਵਰ ਚ ਪਿਆਰ ਧਾਰੇ, ਦਰ ਖੜਾ ਸੇਵਾ ਕਰੇ, ਦਰ ਸਾਧ ਸੰਗਤ ਚ ਖੜਾ ਸਮੈਦ ਚਿੱਤ ਹੋ ਕੇ, ਗਿਆਨ ਰੂਪੀ ਦਰ ਚ ਅੰਤਰਮੁਖ ਬਿਰਤੀ ਕਰਕੇ ਖੜ ਕੇ ਸਾਵਧਾਨ ਹੋ ਕੇ ਮਹਾਰਾਜ ਦਾ ਸੇਵਨ ਭਜਨ ਕਰੇ, ਸਬਦੀ ਵਿਚਾਰ, ਗੁਰੂ ਸਾਹਿਬ ਦੇ ਸ਼ਬਦ ਦੀ ਵਿਚਾਰ ਕਰੇ, ਢਾਡੀ ਦਰ ਘਰ ਪਾਏ ਸੀ, ਉਹ ਭਾਈ ਢਾਡੀ ਜਿਹੜਾ ਹੈ ਕੀਰਤਨੀਆਂ ਪਰਮੇਸ਼ਵਰ ਦੇ ਦਰ ਗਿਆਨ ਨੂੰ ਤੇ ਘਰ ਸਰੂਪ ਰੂਪੀ ਸੱਚਖੰਡ ਨੂੰ ਉਹ ਪਾਏ ਸੀ ਪਾ ਲਏਗਾ, ਪਿਛਲੇ ਪਾਉਂਦੇ ਸੀ ਹੁਣ ਪਾਉਂਦੇ ਅੱਗੇ ਨੂੰ ਪਾਏ ਸੀ ਪਾਉਣਗੇ। ਸੱਚ ਰੱਖੇ ਔਰ ਧਾਰ, ਜੋ ਸੱਚੇ ਨਾਂ ਨੂੰ ਹਿਰਦੇ ਚ ਵਸਾ ਕੇ ਰੱਖਦੇ ਹਨ, ਢਾਡੀ ਕਾ ਮਹਿਲ ਅਗਲਾ, ਸਾਧ ਸੰਗਤ ਜੀ ਢਾਡੀ ਕੀਰਤਨੀਆਂ ਨੂੰ ਮਹਿਲ ਜਿਹੜਾ ਅਗਲਾ ਉਹ ਅਨਾਦ ਕਾਲ ਪਰਮੇਸ਼ਵਰ ਦਾ ਅਗਲਾ ਪ੍ਰਾਪਤ ਹੋਇਆ ਹੈ, ਪੁਰਾਤਨ ਜੋ ਹੈ ਹਰ ਕੈ ਨਾਏ ਪਿਆ, ਉਹਨੂੰ ਮਹਿਲ ਜਿਹੜਾ ਅਗਲਾ ਸਭ ਤੋਂ ਪਰੇ ਦਾ ਆਨੰਦ ਹੈ ਉਹ ਮਹੱਲਾ ਸਰੂਪ ਰੂਪੀ ਉਹਨਾਂ ਨੂੰ ਉਹ ਪ੍ਰਾਪਤ ਹੋਇਆ ਹੈ, ਹਰ ਕੈ ਨਾਏ ਪਿਆ, ਜਿਹਨਾਂ ਨੇ ਹਰੀ ਪਰਮੇਸ਼ਵਰ ਦੇ ਨਾਮ ਨੂੰ ਨਾਲ ਪਿਆਰ ਕੀਤਾ ਹੈ ਉਹ ਕੀਰਤਨੀਏ ਹੈ, ਉਹਨਾਂ ਨੂੰ ਅਗਲਾ ਅਨਾਦ ਕਾਲ ਦਾ ਜੋ ਸਰੂਪ ਰੂਪੀ ਮਹੱਲ ਹੈ ਉਹਨਾਂ ਨੂੰ ਉਹ ਪ੍ਰਾਪਤ ਹੋਇਆ ਹੈ। ਢਾਡੀ ਕੀ ਸੇਵਾ ਚਾਕਰੀ, ਫੇ ਭਾਈ ਢਾਡੀ ਜਿਹੜਾ ਕੀਰਤਨੀ ਹੈ ਉਹਦੀ ਇਹੋ ਸੇਵਾ ਹੈ, ਚਾਅ ਨਾਲ ਜਿਹੜਾ ਕੀਰਤਨ ਕਰਨਾ ਹੈ, ਸਰੀਰ ਕਰਕੇ ਸੇਵਾ ਕਰਨੀ, ਚਾਕਰੀ ਭਗਤੀ ਕਰਨੀ ਬਾਣੀ ਕਰਕੇ, ਹਰ ਜਪ ਹਰ ਨਿਸਤਾਰ, ਇਸ ਪ੍ਰਕਾਰ ਜੋ ਹਰੀ ਦਾ ਜਾਪ ਕਰਦੇ ਹੈ ਹਰੀ ਉਹਨਾਂ ਨੂੰ ਤਾਰ ਲੈਂਦਾ, ਸੰਸਾਰ ਤੋਂ ਮੁਕਤ ਹੋ ਜਾਂਦੇ ਹਨ ਪੁਰਖ, ਕਿਉਂ ਪਰਮੇਸ਼ਵਰ ਦਾ ਸਿਮਰਨ ਕਰੀਏ, ਜਿਸ ਪ੍ਰਵਾਈ ਨੂੰ ਹਰੀ ਤਾਰੇਗਾ ਨਿਹਾਲ ਕਰੇਗਾ ਐਸੀ ਬਖਸ਼ਿਸ਼ ਸਾਨੂੰ ਪ੍ਰਾਪਤ ਹੋਵੇਗੀ। ਇਹ ਸਤਿਗੁਰੂ ਮਹਾਰਾਜ ਸਾਹਿਬ ਜੀ ਨੇ ਅੱਜ ਗੁਰਮੰਤਰ ਦਾ ਖੁਲਾਸਾ ਖੋਲਣ ਵਾਸਤੇ ਅਗਲੀ ਵਾਰ ਚ ਅੰਤਰ ਗੁਰ ਰਾਧਨਾ ਜੇਬਾ ਜੋ ਗੁਰਨਾਮ ਵਿਚਾਰਨ ਕਰਨਗੇ। ਇਹ 18 ਸਲੋਕ ਅੱਜ ਹੋਏ ਆ ਵਾਰ ਦੇ, ਸਤਿਗੁਰੂ ਜੀ ਨੇ ਪਵਿੱਤਰ ਉਪਦੇਸ਼ ਬਖਸ਼ਿਆ ਹੈ। ਢਾਡੀ ਕਾ ਮਹਿਲ ਅਗਲਾ, ਹਰ ਕੈ ਨਾਏ ਪਿਆਰ।
ਸਾਡੀ ਕੀ ਸੇਵਾ ਚਾਕਰੀ ਹਰ ਜਪ ਹਰ ਨਿਸਤਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।